حبیب خدا خاتم الانبیاء بلندر صلوات بسم اللہ الرحمن الرحیم بسم اللہ الرحمن الرحیم اللہم صلی علی محمد و آل محمد بسم اللہ الرحمن الرحیم اللہم صلی علی محمد و آل محمد بسم اللہ الرحمن الرحیم اللہم صلی علی محمد و آل محمد بسم اللہ الرحمن الرحیم یا دائم و بلا زوال یا قائم و بلا فناہ یا میسر و بلا وزیر یا متکبر و انا عبدک الضعیف الذلیل المزدر یا رب الحسین بحق الحسین علیہ السلام اشف صدر الحسین بظہور امام زمانہ اللہم صلی علی محمد و آل محمد پڑھ لو امام زمانہ دی دعا تو بغیر کئی دعا منگو قبول ہی نہیں ہوں دی جتنے تک بارویں دی نال نہ منگی وے ایک منگدہ کھلا ہے تو سنن نالا نہ سنے نہ امین کھیت اپنے آپ جنگ بیٹھا مرین دو وے اسے دنا نفس ہے میرا اعلان ہویا ہے تو ایک ذاکر نے میں آکھیا تو پانچ منٹ پڑھ لے تھوڑی دیر تائیں بے چسا نہ پائے ونجے انہوں خشکی ہو ویندی ہے جو دو گھنٹے گھنٹہ بہ تھا میں آکھیا مینو پڑھ بھائی تو بہر ہل گئے میں آکھیا پڑھو یہ سارے ہی پڑھنا بانی دی کیا بانی اتھے مجلے سے سارے ہی ذاکر بانیوں دن وڈے وڈے تھوڑے تھوڑے بے ایمانی کر لیں دن وچو پیسے ہی لائے لیں دن میرے سمایت کیے کرنا سچ چکھا تائیں اوکھی گل ہے میں تو ٹیلی فون تے آکھیا باوی رن میں آکھیا ران دے او سال دا پہلا دیں وہی مفت مٹ بنائیں کون ترائے سو چویٹ دیاڑے مفت پڑے شاہ تیرے تا ٹوٹے ہی کرا تا میرے کام نہیں آ سلوات پر محمد والے محمد سلوات چلو جیڑا ہومنا ہے اتھا بات بسم اللہ قبول ہے اے جڑا بیٹھا رہنا اے دعا امتحان ہے جڑا سارا سال نال رہنا ہے حضرت موسیٰ ہارون رلا کے جنگل مختصر فضائل دیا دو سطر پہاڑی علاقہ پانی نہیں پہ لبدا ہارون علیہ السلام نواکیا پہاڑ تے چاڑ کے ویک کی دائیں پانی نظر آن دے گیا تے ہاتے آیا کچھ پانی کوئی نہیں ہے آجڑی ودائے بھیڑا بکریاں لائے کے جی آدھے ہو تب میں پوچھ لوں نبیہ کہ تو اگو اگو ترکھا ترکھا ٹوریا چلا آجڑی تائیں میں پچھو آوئی نہ پتہ کرا ہے جی وہ پانی چا دے وے نہ دے وے تو دو دو پیمن کان یا پہنچے تے حضرت ہارون آکھیا بندہ خدا پانی اس آکھیا ممکن ہی نہیں تو کوئی موسیٰ ہیں جو زمین نو آسا مار کے پانی کڑ لئی سیں تو انو نیاز دی مولا چٹی گھتے تو وقت داد دے ہوا قوت نال نہیں کمزوری نال دو سترہ فضائل دیاں او سکے پانی ناممکن تا نہیں پیدا کیتا جا سکتا ہے تو حضرت ہارون کیا کو بھیڑنا دو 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 کہ جیڑا دین دیاں او لگ چکا ہے
ਕੁਝ ਮੈਂ ਆਪ ਲੈ ਲੱਥਾਂ ਤੇ ਕੁਝ ਜਾਨਵਰਾਂ ਦੇ ਬੱਚੇ, ਹੁਣ ਤਾਂ ਉੱਥੇ ਦੁੱਧ ਹੀ ਕੋਈ ਨਹੀਂ। ਉਹਨਾਂ ਆਖਿਆ ਜੇ ਮਜਬੂਰ ਹੋਵੋ ਤਾਂ ਆਏ ਮੇਰੇ ਹੱਥ 'ਚ ਸੋਟੀ ਵੇਦੇ ਪਿਓ, ਇਹ ਮੈਂ ਜ਼ਮੀਨ 'ਤੇ ਮਾਰ ਕੇ ਪੰਜ ਚਸ਼ਮੇ ਪੈਦਾ ਕਰ ਸਕਣਾ ਮੱਖੀ ਦਾ, ਦੁੱਧ ਦਾ ਨਹਿਰਾਂ ਬਹਾ ਦੇਵਾਂ। ਉਹਨਾਂ ਕਿ ਕਿਵੇਂ ਕਰ ਉਸ ਮਾਰਿਆ ਆਪਣੇ ਹੱਥ ਵਾਲਾ ਸੋਟੜਾ ਪੰਜ। ਉਸ ਲਈ ਹਜ਼ਰਤ ਮੂਸਾ ਆਖਿਆ ਇਹੋ ਅਮਲ ਤਾਂ ਦੱਸ ਕੇ ਕਰੇ ਨਾ। ਉਸ ਆਖਿਆ ਜੇ ਪੁੱਛਣਾ ਹੀ ਤਾਂ ਮੂਸਾ ਅਲੈਹ ਸਲਾਮ ਤੋਂ ਪੁੱਛ। ਜੇ ਆਸਾ ਮਾਰ ਕੇ 12-14 ਚਸ਼ਮੇ ਜਾਰੀ ਕੀਤੇ ਹਨ ਦਰਿਆਏ ਨੀਲ ਵਿੱਚ, ਸੜਕਾਂ ਬਣਾਈਆਂ ਹਨ ਜੋ ਉਹ ਕੌਮਾਂ ਦੀਆਂ, ਅਸਾਂ ਇਕੱਠਿਆਂ ਨਹੀਂ ਲੱਗਣਾ, ਵੱਖਰਿਆਂ ਵੱਖਰਿਆਂ ਲੱਗਣਾ। ਵੱਧ ਇਹੋ ਜਿਹੇ ਬਣਾ ਜੋ ਵਿੱਚ ਪਾਣੀ ਚੱਲਦਾ ਰਹੇ, ਅਸਾਂ ਸੁੱਕੇ ਤੋਂ ਲਗਾਏ, ਵਿੱਚ ਅਲਮਾਰੀਆਂ ਬਣਾ ਅਸਾਂ ਲੱਗਦਿਆਂ ਇੱਕ ਦੂਏ ਨੂੰ ਵਿਖਾਏ। ਮੈਂ ਮੂਸਾ ਤਾਂ ਨਹੀਂ ਜੋ ਤੈਨੂੰ ਦੱਸਾਂ, ਮੈਂ ਇਹੋ ਕੁਝ ਜਾਣਨਾ। ਇੱਕ ਤਾਂ ਮੈਂ ਜ਼ਿੰਦਗੀ ਵਿੱਚ ਤਰਾਏ ਕੰਮ ਕਰੇ ਨਾ ਜਿਹੜੇ ਇਹ ਮੌਜੂਜ਼ੇ 'ਤੇ ਕੰਮ ਕਰੇ ਦਿਨ। ਮੁਫਤ ਦੱਸਾਂ ਜਾ ਕਾਸ਼ਾ ਮਿੰਬਰ 'ਤੇ ਰੱਖਸੋ ਤਾਂ ਦੱਸੇ ਸਾਂ, ਨਹੀਂ ਤਾਂ ਇਸ ਤੂੰ ਅੱਗਾ ਮਜਲਿਸ ਸੁਣੋ। ਵੇਖੀਏ ਨੇ ਇਸ ਜੁਮਲੇ ਨਾਲ ਖਤਮ ਕੁਰਾਨ ਦਾ ਸਵਾਬ ਲੱਭ ਗਿਆ ਹੈ। 17 ਸੁਣਾਵਾਂ। ਲਵੂ ਫਲਾ ਦੇ ਉਸ ਆਖਿਆ ਮੈਂ ਜ਼ਿੰਦਗੀ 'ਚ ਪਹਿਲਾਂ ਤਾਂ ਇਹ ਕੰਮ ਕਰੇ ਨਾ ਜਿਹੜਾ ਕੁਝ ਮੈਨੂੰ ਉਹ ਦੇਵੇ ਮੈਂ ਉਸੇ 'ਤੇ ਸ਼ੁਕਰ ਕਰੇ ਨਾ। ਸ਼ੁਕਰ ਕੋਈ ਨਹੀਂ ਕੀਤਾ ਨਾ। ਜਿਹੜਾ ਉਹ ਦਿੰਦਾ ਹੈ ਮੈਂ ਉਸੇ 'ਤੇ ਸ਼ੁਕਰ। ਦੂਆ ਉਸ ਕਿ ਦੂਆ ਮੇਰੀ ਜ਼ਿੰਦਗੀ ਦਾ ਇੱਕ ਕਿਰਦਾਰ ਹੈ, ਮੈਂ ਜ਼ਿਕਰ ਖੁਦਾ ਕੀਤੀ ਰੱਖਾਂ 24 ਘੰਟੇ। ਉਸਦਾ ਕਿ ਕੋਈ ਤੀਸਰਾ ਮਲਾ ਆਪ ਚੇਕੜੀ। ਇੱਕ ਸਾਡੇ ਦੌਰ 'ਚ ਇੱਕ ਨਬੀ ਵਧਾਈ ਜਿਸ ਦਾ ਨਾਮ ਹੈ ਮੂਸਾ ਅਲੈਹ ਸਲਾਮ। ਉਹ ਆਵਾਜ਼ 'ਚ ਪਿਆਦਾ ਹੀ ਜਿਹੜਾ ਆਖਰੀ ਨਬੀ ਉਸੀ ਨਾ, ਉਹਦਾ ਇੱਕ ਪੁੱਤਰ ਉਸੀ, ਉਹ ਐਡਾ ਮਜ਼ਲੂਮ ਉਸੀ, ਜਿਹੜਾ ਉਹਨੂੰ ਰੋਸੀ ਉਹ ਜੰਤੀ ਉਸੀ। ਮੈਂ ਤਰਾਏ ਕੰਮ ਕਰੇ ਨਾ, ਤਰਾਏ ਕੰਮ ਪਕਾ ਲਓ ਸ਼ੁਕਰ ਵਾਲੇ ਨੂੰ। ਜ਼ਮੀਨ 'ਚੋਂ ਨਹਿਰਾਂ ਚਲਾ ਸਕਦਾ ਹੈ, ਜ਼ਿਕਰ ਇਲਾਹੀ ਨਾਲ ਨਹਿਰਾਂ ਚਲਾ ਸਕਦਾ ਹੈ। ਗਾਮੇ ਹੁਸੈਨ 'ਚ ਤਰਾਏ ਦੁਨੀਆਂ 'ਤੇ ਅਮਲ ਨੇ, ਅਤੇ ਮੈਂ ਆ ਦੋਨਾਂ ਦੁਨੀਆਂ ਦੇ ਦੋ ਅਮਲ ਮਖਲੂਕ ਕਾਣ ਅਜਾ ਬਿਨ, ਪੜ੍ਹਨਾ ਨਮਾਜ਼ ਦਾ, ਰੋਵਣਾ ਹੁਸੈਨ। ਇੰਤਹਾਈ ਇਖਤਸਾਰ ਨਾਲ, ਕੋਈ ਲੰਬੀ ਬਹਿਸ ਨਹੀਂ ਕਰਨੀ, ਜਲਸੇ ਦੀ ਵਿੱਚ ਪੜ੍ਹਨ ਦੀ ਤਰਜ਼ ਹੋ ਰਹੀ, ਮਜਲਿਸ ਵਾਸਤੇ ਵੀ ਕੋਈ ਕੋਈ ਹੋਇਆ ਤਾਂ ਬਦ ਯਾ। ਮੈਂ ਤਾਂ ਮੁਹਰਮ ਲੰਬਾ ਪੜ੍ਹਨਾ, ਮਜਾਲਿਸ ਨੂੰ ਇੰਤਹਾਈ ਇਖਤਸਾਰ ਨੂੰ ਬਿਸਮਿਲ ਭਾਈ। ਬਹੁਤ ਬੜਾ ਨਾਮ ਹੈ ਆਪਣੇ ਦੌਰ ਦੌਰ ਜਵਾਨੀਆਂ 'ਚ ਹਰ ਕੋਈ ਜ਼ਾਕਰੀਆਂ ਮਨਵਾ ਮਨਵਾ, ਅਤੇ ਅਸਾਂ ਜਿਹੜੇ ਪਿੱਛੂ ਹੀ ਨਾਂਦੇ ਤੁਰੇ ਆਏ, ਅਸਾਂ ਚਿੱਟੇ ਹੋਏ ਖਲਿਆ। ਅਤੇ ਅੱਲਾ ਜ਼ਿੰਦਗੀ 'ਤੇ ਸਿਹਤ ਦਿੱਤੀ ਰੱਖੇ ਨਾ, ਤਾਂ ਜ਼ਾਕਰੀ ਬੁੱਢਾ ਨਹੀਂ ਹੋਵਣ ਦਿੰਦੀ। ਹੁਸੈਨ ਦਾ ਨਾਂ ਹੀ ਕੋਈ ਐਡਾ ਬਾਬਰਕਤ ਹੈ। ਬਸ ਮਸਾਹਿਬ ਦੀ 17 ਤੋਂ ਇਬਤਦਾ ਕਰੇ ਨਾ। ਦੁਨੀਆਂ ਦਾ ਕਾਨੂੰਨ ਹੈ, ਲੜਾਈਆਂ 'ਚ ਬੰਦੇ ਪੁੱਤਰਾਂ ਨੂੰ ਮਾਰ ਲੈਂਦੇ ਨੇ, ਪਿਓ ਨੂੰ ਮਾਰ ਲੈਂਦੇ ਨੇ,
ਪਿਓ ਪੁੱਤਰ ਨਹੀਂ ਲੱਭੇ ਤਾਂ ਉਹਨਾਂ ਦੇ ਭਰਾ ਕਰੀਬੀ ਰਿਸ਼ਤੇਦਾਰ ਨਾਨਕਿਓ ਦਾਦਕਿਓ ਕੋਈ ਲੱਭ ਗਿਆ, ਮਾਰ ਲਿਆ, ਬਦਲਾ ਲੈਣ ਆਈ। ਇਹ ਕਦੀ ਨਹੀਂ ਸੁਣਿਆ ਬਈ ਪੁੱਤਰ ਜੋ ਨਹੀਂ ਲੱਭਿਆ ਤੇ ਉਹਦੀ ਧੀ ਲੱਭ ਪਈ ਹੈ। ਅਨੋਖੀ ਦੁਸ਼ਮਣੀ ਦਾ ਰੰਗ, ਮੈਂ ਇਸ ਦੁਸ਼ਮਣੀ ਨੂੰ ਬਈ ਗੁਲਾਮ ਬਾਸ ਅੱਜ ਤਾਈਂ ਤਰੱਕੜੀ ਚ ਵਧਾ ਤੁਲੇ ਨਾ। ਬਹੁਤ ਮਹਿਦੂਦ ਵਸੀਲੇ ਦੇ ਜ਼ਾਕਿਰ ਜਿਹੜੇ ਮਿਬਰਾਂ ਤੇ ਆ ਦਿਨ, ਕਰਬਲਾ ਇੱਕ ਹਾਈ ਤੇ ਗੁਜ਼ਰ ਗਈ। ਕਰਬਲਾ ਇਤਨੀ ਜਾਮੇ ਸਰਜ਼ਮੀਨ ਹੈ, 9 ਕਰੋੜ ਬੰਦਾ ਜੋ ਸਲਾਮ ਕਰਨ ਗਿਆ, ਹਰ ਕੈਂ ਹੱਥ ਹੀ ਲਾਇਆ। ਕਰਬਲਾ ਸਮਾ ਗਿਆ, ਮਹਿਦੂਦ ਨਾ ਕਰੋ। ਇਹਨਾਂ ਦਾ ਜ਼ਿਕਰ ਇਤਨਾ ਹੈ ਜੋ ਦਰਖਤ ਕਲਮਾ ਬਣਨ, ਸਮੁੰਦਰ ਸਿਆਹੀਆਂ ਬਣਨ, ਜ਼ਮੀਨ ਆਸਮਾਨ ਦੀ ਮਖਲੂਕ ਲਿਖਣ ਵਾਲੀ ਹੋਵੇ, ਮੁੱਕ ਨਹੀਂ ਸਕਦਾ। ਜਦਾਂ ਇਹਨਾਂ ਦੇ ਬੰਦਿਆਂ ਦੇ, ਅੱਲਾਹ ਦੇ ਬੰਦਿਆਂ ਦਾ ਜ਼ਿਕਰ ਨਹੀਂ ਮੁੱਕ ਸਕਦਾ, ਤਾਂ ਤਾਂ ਪਤਾ ਲੱਗਦਾ ਹੈ ਅੱਲਾਹ ਕਿਵੇਂ ਹੋ ਸੀ। ਮੈਂ ਮਸਾਇਬ ਪੜਦੋ ਆ, ਦੂਏ ਰੁੱਖ ਤੇ ਤੁਰ ਪਿਆ। ਫਿਰ ਗੱਲ ਦੂ ਰਹਿਣਾ, ਦੁਸ਼ਮਣੀ ਮਰਦਾਂ ਨਾਲ ਮਰਦ ਕਰੇ ਦਿਨ ਵਤ ਕਾਨੂੰਨ ਹੈ ਇੱਕ ਫਿਤਰਤ ਹੈ। 38 ਚੱਕੇ ਚ ਮਜਲਿਸ ਪਿਆ ਪੜਨਾ, ਜਈ ਦਾ ਤੁਸਾਂ ਮਾਰ ਲਿਆ ਨਾ, ਤੁਸਾਂ ਅੱਗੇ ਬਸ ਜੰਗ ਮੁੱਕ ਗਈ। ਕੋਈ ਕਹਿੰਦਾ ਬੰਦਾ ਮਾਰ ਲਿਆ ਤਾਂ ਜੰਗ ਮੁੱਕ ਗਈ, ਅਗਰ ਉਹਨੂੰ ਖਤਰਾ ਨਾ ਹੋਵੇ ਤਾਂ ਉਹ ਬੰਦਾ ਜਨਾਜ਼ੇ ਚ ਹੀ ਗਿਆ ਖਲੋ ਸੀ, ਜੰਗ ਚ ਮੁੱਕ ਗਈ। ਮੈਂ ਕਰਬਲਾ ਨੂੰ ਬਾਰ ਬਾਰ ਇੱਕ ਵਾਰੀ ਇੱਕ ਰੰਗ ਚ ਪੜ ਲਿਆ ਤਾਂ ਵੱਧ ਸੁਚੇ ਨਾ। ਇਹਨਾਂ ਮਰਦਾਂ ਨੂੰ ਜੋ ਮਾਰਨਾ ਹਾਈ, ਇਹਨਾਂ ਮਸਤੂਰਾਂ ਨੂੰ ਕਿਉਂ ਮਾਰੇ? ਤੇਰੀ ਤਵੱਜਾ ਹੀ ਕੋਈ ਨਹੀਂ। ਅੱਛਾ ਤੈਨੂੰ ਹੁਣ ਤਰੀ ਖੋਲ ਕੇ ਐਲਾਨ ਕਰੇ ਨਾ, ਇਹ ਤੁਸਾਂ 5-5 ਸਾਲ ਬੰਦੇ ਡਿੱਠੇ ਹੋ ਸਨ, ਅਮਰੀਕਾ ਇੰਗਲੈਂਡ ਰਹਿਣ, ਸਾਊਦੀ ਅਰਬ ਰਹਿਣ, ਗੈਰ ਮੁਲਕਾਂ 'ਚ ਰਹਿ ਕੇ ਹੀ ਆ ਦਿਨ ਇੱਕ ਵਾਰੀ ਘਰ ਵਜਾ। ਇਹ ਬੰਦੇ ਘਰ ਕਿਉਂ ਆਉਂਦੇ? ਕਦੀ ਆਪਣੇ ਆਪ ਬਹਿ ਕੇ ਸੋਚੇ, ਮੈਂ ਕਲਾਮ ਫਿਤਰਤ ਨੂੰ ਲੱਭਣਾ। ਲੋਕ ਤਾਂ ਤਾਰੀਖਾਂ ਵਧੇ ਪੜ੍ਹਦੇ ਨੇ, ਜਿਹੜੀ ਨਾ ਲੱਦੀ ਕਈ ਆਪਣੇ ਕੋਲੋਂ ਜ਼ੁਲਮ ਇਖਤਿਆਰ ਚ ਕੀਤਾ। ਜਿਲ ਤੂੰ ਫਿਤਰਤ ਨੂੰ ਵੇਖਸੀ, ਅਹਿਲੇ ਬੈਤ ਫਿਤਰਤ ਤੂੰ ਨਹੀਂ ਹਟਦੇ, ਕਿਉਂਕਿ ਇਸਲਾਮ ਫਿਤਰਤ ਦੇ ਐਨ ਮੁਤਾਬਿਕ ਹੈ। ਜਿਹਦਾ ਥੱਕਾ ਵਧਾ ਨਾ, ਉਹ ਅਕਸੀ ਰਾਤੀ ਤਾਂ ਘਰ ਰਾਨੇ ਬਈ ਕਿਉਂ ਆਰ ਤੇ ਰੱਖਦਾ ਹੈ, ਉਹਦੇ ਕਾਣ ਘਰ ਜੰਨਤ ਹੈ। ਹੁਣ ਸਾਰਿਆਂ ਇਹ ਗੱਲ ਸੁਣ ਲਈਏ, ਹੁਣ ਅਗਲੀ ਬਾਤ ਕਰੇ ਨਾ। ਅਗਰ ਘਰ ਜੰਨਤ ਹੈ ਤੇ ਜੇ ਘਰ ਹੋਵੇ ਹੀ ਮਦੀਨੇ ਦੇ ਵਿੱਚ, ਮਦੀਨਾ ਕਿਹਨੂੰ ਆਦਿਨ ਜਿਹਨੂੰ ਅਮਨ ਦਾ ਸ਼ਹਿਰ ਸਦਿਨ? ਦਿਲ ਹੈ ਰੂਹਾਨੀਅਤ ਨਜ਼ਰ ਨਹੀਂ ਆ ਰਹੀ, ਆਵੇ ਤਾਂ ਮੈਂ ਅਗਲਾ ਵਹਿਣ ਆਖ ਸਕਾਂ। ਫਿਰ ਸੁਣੋ, ਦੁਨੀਆਂ ਦੇ ਅਮਨ ਵਾਲਿਆਂ ਸ਼ਹਿਰਾਂ 'ਚ ਮਦੀਨੇ ਰੰਗਾ ਅਮਨ ਦਾ ਸ਼ਹਿਰ ਕੋਈ ਨਹੀਂ। ਆਲਮੀਨ ਦੀ ਰਹਿਮਤ ਉਹਨੂੰ ਅਮਨ ਦਾ ਸ਼ਹਿਰ ਬਣਾਇਆ, ਤੇ ਵਤ ਉਸ ਅਮਨ ਦੇ ਸ਼ਹਿਰ 'ਚ ਮੁਸਤਫਾ ਦੇ ਬੂਹੇ ਰੰਗਾ ਅਮਨ ਵਾਲਾ ਬੂਹਾ ਕੋਈ ਨਹੀਂ, ਜਿੱਥੇ ਹਰ ਜ਼ਖਮੀ ਨੂੰ ਸ਼ਿਫਾ ਲੱਭਦੀ ਹੈ, ਹਰ ਬੇ ਔਲਾਦ ਨੂੰ ਔਲਾਦ ਲੱਭਦੀ ਹੈ। ਜਿੰਦੀ ਕੋਈ ਨਹੀਂ ਸੁਣਦਾ, ਮੁਸਤਫਾ ਦੇ ਬੂਹੇ ਤੇ ਸੁਣੀਂਦੀ ਹੈ। ਜੀ ਇਤਨੀ ਗੱਲ ਹੀ ਸਮਝ ਆ ਗਈ ਹੈ ਤੇ ਆਦਾ ਵੱਧ ਮੁੱਢੂ ਸ਼ੁਰੂ ਕਰਾਂ ਮਜਲਿਸ। ਦੁਨੀਆਂ ਦੇ ਅਮਨ ਦੀਆਂ ਜਾਈ 'ਚ ਮਦੀਨਾ ਅਮਨ, ਮਦੀਨੇ 'ਚ ਮੁਸਤਫਾ ਦਾ ਘਰ ਅਮਨ। ਉਸ ਘਰ ਦੇ ਵਿੱਚ ਇੱਕ ਬੀਬੀ ਜਿਹਦੀ ਉਮਰ ਹੀ ਨਹੀਂ ਤੇ ਉਹ ਆਦੀ ਅੱਲਾ ਹੁਣ ਮੌਤ ਦੇ ਚਾ ਥੱਕ ਪਈ ਹੈ, ਜਿਹੜੀ ਤਵੱਜੋ ਨਹੀਂ ਤਾਂ ਇਤਨਾ ਹੀ ਮੈਂ ਪੜ੍ਹਨਾ ਬਸ ਪੜ੍ਹ ਲਿਆ, ਥੱਕ ਗਏ ਉਹ ਤਾਂ ਛੋੜ ਦੇਣਾ।
جی میرا ساتھ دے میں تو میں اگلی سطر یا کھاں امن دے شہر چ مصطفیٰ دی حویلی چ سانو نروا جڑے اگے گزر چکے سادات دے حالات اج تائیں اونوں وت وت اتار چڑھاؤ نال جڑے سچے نے آئے مرن کان دل لد تو تا نے شیا روندن ای چھڑا رومن دا مقام ہے بتول دی جڑی عمر ہے او مستور موت منگدی کدی موت نہیں منگدی 18 سال عمر ہوئے دشمن بھی دعا کرتے ایسی عمر ہے بتول اپنے ویڑے چ موت منگیے اچھا دشمن دا کیا پردا ہے اسلام دی اوٹ چ ودا لکدا ہے کتنا لک سے لک لے سانو بندے جو آنکھیں نہ آنا علی دیاں دھیاں نو جنگل چ کیوں ماریا نے او ویران چ کیوں گئیاں یہ گلاں جو تو کریں میرا سوال ہے جے تسا ویران چ مارنا ہائی تا میرا سوال اے ہے بھولنا نہیں انہ ویڑے چ مارن دی ابتدا کیتی ہے جل انہ ویڑے چ مار لیا ہے نا پہلی بتول نو وت کلی ہوے آ جے پیکا کوئی نہیں شوہر علی ہو کے اتنا مارے نے جو پیو دی قبر تے آت رنی ہے پتہ زاکرہ نو کی امدہ ہے جیڑا پڑھ لئی دن اس تا کیا سبت لئی مسائب بی بی تا چھڑا مسائب آکھ ہے میرے تے اتنا آیا ہے تینوں کیا پتہ اس مصیبت دا اس مصیبت دے تعارف دا چھوٹا جیا تعارف ہے حسن دا ماں دی قبر تے نانے دی قبر تے آکھنا نانا میری ماں بیمار ہے تے حسین دا آکھنا نانا حسن دی بیمار ہے میری زخمی ہے اتھے حسین رنن نانا تے رسول دی دینوں لوگاں ویڑے چ مار لے آئے میریاں دھیاں کے لیے غریب غربت دمے آ رہے ویڑے لاؤں مریمنا شروع ہوئیں سیدان دی نسل دیا مستوراں حویلی لاؤں مریمنا شروع ہوئیں جنگلنا چ مارے آنے بزارا چ مارے آنے دربارا چ مارے آنے اچھا حق دسیا نے تا مارے نے ننے دسیا تا مارے نے ماں دی قبر تے آدی آئی اماں تینوں کے دکھ دساں جلے مینوں باغی دی بھین ساڈے تے مریندے آئن پتھر تھوڑے مریندے آئن تے جلے پچھدے آئن نہ تیرے پیو دا ناں کے تیری ماں دا ناں کے اماں جلے ناں دسیندی ام نہ تیرا پتہ ہے لوگ ڈھیر کیوں مریندے آئن چھتری شہ نچ مارے نے امن دے شہر لاؤں مارن لگن امن دے شہر لاؤں مدینے لاؤں مارن لگن سیدانو ایک گل بتول پیو دی قبر تے بڑی سوڑی کیتی ایک گل مسافر ہے شام ماں دی قبر تے بڑی سونی کی دی ماں دی قبر تے آکھیا مینوں دو دکھ نہ بھلسن مینوں دھیاں ہی مریندا ڈٹھا ہے میرا حسین لک لک کے وے دئی ہاتھ تے جل دی وطن تے ولی ماں دی قبر تے آکھیا ماں تینوں دکھ تے نہیں دس سکدی مجبوری ہے بس ایکو گل کرے نیاں اماں مینو بھراواں تو بعد اتنا ماریا نے جو مینو دھیاں ہی نہیں سمجھتا مجلس ہو گئی منٹ ترائے تو چار باقی میں پڑھنا میرے نال سوزی کوئی نہیں انتظار نہ کر
بس انہیں کہیں ولے نال مجلس دے آ گیا، اپنی مجبوری نال آیا، سادات تو در گزر نہیں کر سکیں دا، نوکری نو عزت سمجھنا، حسین دا صدا تے مر گئے، اسے تو کچھ لب بھی پوسی، دنیا تے آل رسول دا او قافلہ ہے، اینا سفر ہی ہو جائے کرائن جو اے مکونجن، اینا اتنا جگایا ہے اے مکونجن، اینا اتنا دھپاں تے بہایا ہے اینا نو موتا ونجن، اینا اتنے پتھر مرائن جو اے دنیا تے نرائن، اینا نا پوچھ پوچھ کے مارے آئے علی دیاں دیاں نو، مظلوم دیاں دیاں نو، کتھائیں آرام نہیں لبھیا تا اسے کربلا لے غریب دیاں دیاں نو، ہکا سطراک کے تھا ہی مجلس چھوڑے نا، بزار چکبوے تیرا تو بیٹھا نو دے ہندان دی دھیر ملا نالو دوڑ کے لگیے ویڑے چاہیے مانو دی اما سرخ لباس لہا کوئی میلا با آدھی اکے پئی سننی آجو خوشی دا دیں باغیاں دا تماشا ویکھن ماں دا منہ در ویکھیا دی اما باغی ہوئے ہوں دین جنہ دی پیشانی تے سجدے دے داغو اما ہوئے باغی ہوں دین میں گلی چوے کھائیں آئے ایک بھائی دی کانڈ تو متھا نہیں دے اما بازو ہاتھ بچیو این کوئی پیا مارے پتھراں تو نہیں رکے دی جے لیا دیے باغی نہ کھیں میرا قرآن بڑھتا مری گئے جڑے بندے گوشت دے بنے ہوئے جنہاں دے اندر حسین دی مقتل دی کوئی نشانی ہے ہاتھ جاڑی کھلا تو بھرنا ہے حسین غریب آئی دھی برکے دار بنا میں قسمت حسین دیاں دیاں دی جنہاں نو کرانی کوئی نہیں ذکر حسین دنا دے ہاتھ جوڑی کھلا وس چوی دھی بازار نہ کھلے جلے مر ونجے او میری دھیاں بھیڑا جد قبر چ ونجے فرشتیاں نو آکھے میں اکو کام کیتا ہے جتھے روندی رہی ہے میں انہاں بازاراں چ جیندیاں تائی نہ موئیندی انہاں بازاراں علی دیاں دھیاں نو باہر روان کان پڑھن دا ہر کہن والاں دے دعا کیتی کرو شلا پڑھن والے روویں لوکاں نوں پتہ لگے انہاں دا اپنا نقصان رات روں دا بیٹھا ای رملہ مانوا دی اما تو کپڑے نہ بدلے میں تینوں معجزہ نہیں وکھاؤنا آدھی کیڑا معجزہ دی اما اے بندہ تے روں دا خون ہے آدھیا سمجھا اما میں کاری ڈٹھا ہے جڑا بغیر بتان دینے دے تے قرآن ودا پڑھتا ہے جل چپ کرے دے بھائنا دیے میرے پسان دا میدان ہے تیری ہر قربانی تے نال رہیاں جلے میری قربانی تے ٹائم ہوئے اکھین دے تباد کیوں کرے میں تیرے ریت بشار پڑھن تو پہلو ہاں جتا دیے جو سما جان دیے تو سا سنتے روبن ہوتا ہے اساں پڑھن تو پہلو جلے اگلی سطر وینے آئے آدھی اکے پیانی آدھی اما میں سانگا نو ڈٹھا ہے میں مکان دی چھت چڑیاں میں ایک سانگا لے دے نیڑے گئیاں قرآن ودا پڑھتا یہ ہر بندے دی گل نہیں
ਮੈਨੂੰ ਮਾਰੀ ਛੋੜੇ ਤਾਂ ਮੈਂ ਰਾਜ਼ੀ ਹਾਂ, ਜੇ ਬਤੂਲ ਤੇ ਨਾਰਾਜ਼ ਹੈ ਵਾ ਤਾਂ ਤਸਬੀਹ ਨਾ ਪੜੀ ਕਰ। ਸਾਂਗ ਦੇ ਨੇੜੇ ਗਈਆਂ, ਮੈਂ ਪੁੱਛਿਆ ਕਾਰੀ ਤੇਰਾ ਨਾਂ, ਮੈਨੂੰ ਆਦੇ ਹੁਸੈਨ, ਮੈਂ ਪੁੱਛਿਆ ਹੈ ਪਿਓ ਦਾ ਨਾਂ ਅਲੀ ਆਦੀਆ ਅੰਮਾ, ਮੈਂ ਆ ਗਿਆ ਮਦੀਨੇ ਵਾਲੇ ਸਈਦਾਂ ਦੇ ਇੰਨੇ ਨਾਇਨ, ਮੈਂ ਆ ਗਿਆ ਕੁੱਠਰ ਆਏ ਖੁਦਾ ਮਾ ਦਾ ਨਾਂ ਦੱਸ, ਇਤਨਾ ਰੁਨਾ ਜੋ ਅੱਖੀ ਨਾਈ ਖੁੱਲੇ ਦਾ, ਮੈਂ ਆਖਿਆ ਮਾ ਦਾ ਨਾਂ ਕਿਉਂ ਨੇ ਚੈਂਦਾ ਦਾ, ਯੋ ਕਹਿਣਾ ਦੀ ਰਹਿਮਤ ਦੀ ਜਹਾਂ ਚੰਗੀ ਨਾ ਯਾਦ ਹੈ, ਮੈਂ ਆਖਿਆ ਏ ਚਲੋ ਨਾ ਨਾ ਦੱਸਦਾ ਕੋਈ ਨਿਸ਼ਾਨੀ ਲਾ, ਵਈਆ ਨਿਸ਼ਾਨੀ ਸਮਝ ਆ ਵੀ ਰੋਵਣ ਕਾਣ ਕਾਫੀ ਏ, ਯਾ ਸਾਂਗ ਤੂੰ ਆਵਾਜ਼ ਆਈ ਏ ਜੰਗੀ ਨਮਾਜ਼ ਤੋਂ ਬਾਅਦ ਤਸਵੀਰ ਬਣੀ ਵੇ। ਅੰਮਾ ਕਾਰੀ ਨੂੰ ਆਖਾਈ ਅੰਮਾ ਤਸਬੀਹ ਲੀਏ ਧੀ ਬਾਜ਼ਾਰ ਚ ਬੁਰਕਾ ਵਧੀ ਮੰਗਦੀ, ਅੰਮਾ ਮੈਂ ਤੈਨੂੰ ਮੌਜਾ ਵੀ ਖਾਵਾਂ ਬੂਹੇ ਤੇ ਬੈਠੇ ਬਾਜ਼ਾਰ ਨਹੀਂ ਮੰਜਣਾ ਪਾਉਂਦਾ, ਕੈਦੀ ਹੈ ਰਾਤ ਬੈਠਾ ਰਹਿੰਦੇ, ਨੇੜੇ ਆਈਏ ਇਹਨੂੰ ਚਾਦਰ ਯਾਦ ਨਹੀਂ ਰਹੀ ਅੱਧੀ ਸਿਰ ਤੇ, ਕੈਦੀ ਮੇਰਾ ਸਲਾਮ, ਪਤਾ ਤੁਸੀਂ ਲੋਕ ਕਿਵੇਂ ਸੁਣ ਨਹੀਂ ਦਿਓ, ਪਤਾ ਪੜ੍ਹਨ ਵਾਲੇ ਕਿਵੇਂ ਪੜ੍ਹ ਨਹੀਂ ਦੇ, ਵੇ ਕੈਦੀ ਮੇਰਾ ਸਲਾਮ, ਸੈਯਦਾ ਦਾ ਜਲਾ ਇੱਕ ਸਲਾਮ ਸਮਝਾਈ ਬਗੈਰ ਬੁਰਕੇ ਦੇ ਕਿਉਂ ਆਈ, ਆਦੀਏ ਵੇ ਕੈਦੀ ਬੁਰਕੇ ਦੀ ਗੱਲਬਾਤ ਕਰੇ ਤੇਰੀ ਅੱਖਾਂ ਦੀ ਰਾਤ ਨਸੈਂਦੀ ਏ, ਤੂੰ ਕੋਈ ਅਜੀਬ ਉਲ ਤਖਲੀਕ ਮਖਲੂਕ, ਪਾਣੀ ਰੋਂਦੇ ਤਾਂ ਮੈਂ ਰਸੂਲ ਹੀ ਸੁਣੇ, ਖੂਨ ਜਰਾ ਨਾ ਹੈ ਆਪਣਾ ਤਾਰਫ ਕਰਾ, ਸੈਯਦਾ ਦੇ ਵਸਦੇ ਤੇ ਉਜੜੇ ਦੇ ਦੋ ਤਾਰਫ, ਕੇ ਭਾਈ ਸੁਣਨੀ ਆ ਸੈਯਦਾ ਦੇ ਜਦਾ ਵਸਦਾ ਐਮ ਢੱਲੀ ਰਾਤ, ਮੁਹੰਮਦ ਦੇ ਰੋਜ਼ੇ ਦਾ ਚਰਾਗ ਬੰਦ ਹੁੰਦਾ ਈ ਤਾਂ ਮੇਰੀ ਮਾਂ ਸਲਾਮ ਕਰਨ ਵੇ, ਤੇਰੀ ਮਾਂ ਅਮੀਰੋ ਸੀ, ਅਗਰ ਤਾਰਫ ਕਰਾਂ ਨਹੀਂ ਤਾਂ ਆਪਣਾ ਕਰਾ, ਸੈਯਦਾ ਦਾ ਜਦਾਂ ਵਸਦਾ ਏਡਾ ਨਫੀਸ ਆਇਮ, ਜਲੇ ਕਲਮ ਚਾਹੀਆਂ ਖਤ ਲਿਖਾਂ ਮੇਰੇ ਹੱਥਾਂ ਤੇ ਛਾਲੇ ਪਏ, ਸਿਰ ਵਾਲੀ ਚਾਦਰ ਨਾਲ ਮੂੰਹ ਲੁਕਾਵਣ ਲੱਗ ਗਈ ਏ, ਵੇ ਕਹਿੰਦੀ ਏ ਤਾਂ ਮੇਰੇ ਬਾਦਸ਼ਾਹ ਦੀ ਗੱਲ, ਆਪਣੀ ਗੱਲ ਪਤਾ ਕੁਝ ਬੰਦੇ ਮੇਰੇ ਨਾਲ ਹੀ ਨਹੀਂ ਬੈਠਦੇ, ਬਸ ਮੈਂ ਕੀ ਪੜਾ ਕਹਾਣੀਆਂ ਸੁਣਨ ਆਇਆ ਬਈ, ਕਈ ਆਪਣੀ ਗੱਲ ਸੁਣਾ, ਸੈਯਦਾ ਦਾ ਦਾ ਵਸਦਾਂ ਕਈ ਕਨੀ ਉੱਚਾ ਨਾਈ ਬੁਲੈਂਦੀ, ਕਹਿੰਦੇ ਸਿਰ ਤੂੰ ਚਾਦਰ ਨਾਈ ਲਾਂਦੀ, ਇੱਕ ਮੇਰੀ ਖਾਸ ਕਨੀ ਆਈ ਜਲੇ ਜੁੱਤੀਆਂ ਪਵਾਇਆ, ਮੈਂ ਆਖਾਂ ਖਿਆਲ ਕਰੇ ਜੇ ਕੋਈ ਤੌਕ ਪਾ ਕੇ ਕੈਦੀ ਬੂਹੇ ਤੇ ਆਵੇ ਉਹਨੂੰ ਚਾ ਬਕਣਾ, ਭਾਜ ਪਈ ਅੱਗੇ ਤਾਂ ਦੂਰ ਖੜੀ ਆਈ ਕੈਦੀ ਦੇ ਸਾਹਮਣੇ ਮਿੱਟੀ ਤੇ ਵਹਿ ਗਈ ਹੈ, ਚਿਹਰੇ ਤੋਂ ਵਾਲ ਹਟਾ ਕੇ ਆਦੀ ਹੈ ਅੱਖੀ ਤੂੰ ਸਜਾਦ ਲੱਗਦਾ, ਬੁੱਢੜਾ ਅੱਖੀ ਕਿੱਥੋਂ ਲਈਆਂ ਨੀ, ਜਿਹੜਾ ਅਮੀਰ ਤੇ ਨਫੀਸ ਆਈ ਉਹ ਰੁਲ ਫੇ, ਸੁਣ ਸੋਲਾ ਉਸਲੇ ਇਮਾਮ ਬਾਕਰ ਦੀ ਆਵਾਜ਼ ਆਈ, ਤਖ਼ਤ ਦੀ ਮਾਲਕ ਜੋ ਹੀ ਹੋ ਨਹੀਂ ਤਾਂ ਤੇਰੇ ਜਿਹੀਆਂ ਕਨੀਜ਼ਾਂ ਇੰਤਜ਼ਾਰ ਕਰੇ ਨੇ, ਆਦੀਆ ਕਿੱਥੋਂ ਦਾ ਵਸਦਾ ਆ ਕਦੀਏ ਕਿਹੜਾ ਵਕਤ ਦੀਵਾ ਯਾਦ, ਆਦੀਆ ਦਾ ਸਮਾਂ ਜੋ ਤੇਰੀ ਦਾਈ ਰਹੀਆਂ, ਕਿਆ ਤੇਰਾ ਨਾਮ ਨਾਮ ਸ
سجاد